ਆਓ ਸੁਣੀਏ ਅਮ੍ਰਿਤਾ ਪ੍ਰੀਤਮ ਦਾ ਲਿਖਿਆ ਸੱਸੀ ਪੁੰਨੂ ਦੇ ਕਿੱਸੇ ਦਾ ਬਿਰਤਾਂਤ ਸ਼ਾਹੀ ਬਗੀਚੇ ਦੇ ਰੁੱਖਾਂ ਨੂੰ ਜਦੋਂ ਫੁੱਲ ਪੈਂਦੇ ਮਹਿਲ ਦੀ ਬਾਰੀ ਵਿੱਚ ਖਲੋਤੀ ਹੋਈ ਰਾਣੀ ਟੁੱਟੀ ਹੋਈ ਵੇਲ ਵਾਂਗ ਉਦਾਸ ਹੋ ਜਾਂਦੀ ਖੁਦ ਆਇਆ ertidida ਚੱਪਾ ਚੱਪਾ ਹਰਿਆ ਹੋ ਗਿਆ ਮੇਰੀ ਕੁੱਖ ਕਿਉਂ ਨਹੀਂ ਹਰੀ ਹੁੰਦੀ ਤੇ ਫੁੱਲਾਂ ਦੀ ਰੁੱਤ ਜਿਹੜੀ ਹਰ ਵਾਰੇ ਰੁੱਖਾਂ ਤੇ ਬੂਟਿਆਂ ਤੇ ਆਉਂਦੀ ਸੀ ਇੱਕ ਵਾਰ ਰਾਣੀ ਦੇ ਬਦਨ ਤੇ ਵੀ ਆ ਗਈ ਰਾਣੀ ਬੂਰ ਨਾਲ ਭਰੀ ਹੋਈ ਟਾਣੀ ਵਾਂਗ ਸਜਦੇ ਵਿੱਚ ਝੁਕ-ਝੁਕ ਜਾਂਦੀ ਆਸ ਦਾ ਉੱਟਦਾ ਪੰਛੀ ਉਹਦੀ ਬਾਰੀ ਵਿੱਚ ਆਣ ਬੈਠਾ ਸੀ ਉਹ ਤਲੀਆਂ ਨੂੰ ਮਹਿੰਦੀ ਲਾਂਦੀ ਤੇ ਸੋਚਦੀ ਇਹਨੂੰ ਹੱਥ ਤੇ ਚੋਗ ਚੁਗਾਵਾਂਗੀ ਸ਼ੀਸ਼ੇ ਅੱਗੇ ਖਲੋਤੀ ਉਹ ਦੰਦਾਸਾਂ ਮਲਦੀ ਤਾਂ ਸੋਹੇ ਰੰਗ ਵਾਂਗ ਇੱਕ ਲੋਰੀ ਉਹਦੇ ਬੁੱਲਾਂ ਤੇ ਆ ਜਾਂਦੀ ਸੁੱੱਚੇ ਪੱਟ ਦੇ ਪੰਘੂੜੇ ਨੂੰ ਉਹ ਮੋਤੀਆਂ ਦੀਆਂ ਲੜੀਆਂ ਬੰਨਦੀ ਤੇ ਉਡੀਕ ਵਾਲੇ ਦਿਨਾਂ ਨੂੰ ਉਹ ਮੋਤੀਆਂ ਦੇ ਦਾਣੇ ਵਾਂਗ ਗਿਣਦੀ ਇੱਕ ਦਿਨ ਮੋਤੀ ਪਰੋਂਦੀ ਦੇ ਹੱਥੋਂ ਧਾਗਾ ਟੁੱਟ ਗਿਆ ਸਾਰੇ ਮੋਤੀ ਫਰਸ਼ ਉੱਤੇ ਡੁੱਲ ਗਏ ਦਾਸੀਆਂ ਮਰਮਰੀ ਫਰਸ਼ ਉੱਤੋਂ ਮੋਤੀ ਚੁਗਦੀਆਂ ਰਹੀਆਂ ਪਰ ਰਾਣੀ ਟੁੱਟੇ ਹੋਏ ਧਾਗੇ ਵਾਂਗ ਸੋਚਾਂ ਵਿੱਚ ਪੈ ਗਈ ਇਹ ਮੇਰੇ ਕਰਮਾਂ ਦੇ ਮੋਤੀ ਕਿਤੇ ਮੇਰੇ ਹੱਥੋਂ ਨਾ ਡਿੱਗ ਪੈਣ ਬੰਬੌਰ ਸ਼ਹਿਰ ਦੇ ਰਾਜੇ ਨੇ ਖਜ਼ਾਨੇ ਦਾ ਮੂੰਹ ਖੋਲ ਦਿੱਤਾ ਲੋਕ ਖਾਲੀ ਝੋਲੀਆਂ ਲੈ ਕੇ ਆਉਂਦੇ ਤੇ ਭਰੀਆਂ ਲੈ ਜਾਂਦੇ ਰਾਜਾ ਤੇ ਰਾਣੀ ਰਾਤ ਨੂੰ ਖੁਦਾ ਅੱਗੇ ਝੋਲੀ ਅੱਡਦੇ ਅਸੀਂ ਜੱਗ ਦੇ ਰਾਜੇ ਪਰ ਤੇਰੇ ਦਰ ਦੇ ਪਿਖਾਰੀ ਤੂੰ ਸਾਡੀ ਝੋਲੀ ਪਰ ਦੇ ਮਾਲਕਾ ਤੇ ਏਕਮ ਦੇ ਚੰਨ ਜਹੀ ਧੀ ਉਹਨਾਂ ਦੀ ਝੋਲੀ ਵਿੱਚ ਪੈ ਗਈ ਮੇਰੇ ਕਿਆਸ ਤੋਂ ਵੀ ਸੋਣੀ ਰਾਣੀ ਮੁੜ-ਮੁੜ ਉਹਦੇ ਮੂੰਹ ਵੱਲ ਵੇਖੇ ਤੇ ਅੰਗ-ਅੰਗ ਵਿੱਚੋਂ ਲੋਰੀਆਂ ਗਾਵੇ। ਨਾੜਾਂ ਦਾ ਲਹੂ ਜਦੋਂ ਦੁੱਧ ਬਣ ਕੇ ਰਾਣੀ ਦੀ ਛਾਤੀ ਵਿੱਚੋਂ ਵਗਿਆ ਤਾਂ ਇੱਕ ਦਿਨ ਦੁੱਧ ਚੁੰਗਦੀ ਸੱਸੀ ਦੇ ਹੋਠਾਂ ਵਿੱਚੋਂ ਕਿੰਨੀਆਂ ਹੀ ਬੂੰਦਾਂ ਡੁੱਲ ਕੇ ਹੀਠਾਂ ਜਾ ਪਈਆਂ। ਦੁੱਧ ਦੀਆਂ ਬੂੰਦਾਂ ਚਿੱਟੇ ਮੋਤੀਆਂ ਵਾਂਗ ਸਨ। ਰਾਣੀ ਨੂੰ ਚੰਚਕ ਉਹ ਦਿਨ ਚੇਤੇ ਆ ਗਿਆ ਜਦੋਂ ਮੋਤੀਆਂ ਦੀ ਲੜੀ ਉਹਦੇ ਹੱਥੋਂ ਟੁੱਟ ਗਈ ਸੀ ਤੇ ਸਾਰੇ ਮੋਤੀ ਫਰਸ਼ ਉੱਤੇ ਡੁੱਲ ਗਏ ਸਨ। ਰਾਣੀ ਨੇ ਧੀ ਨੂੰ ਤੱਕ ਤੱਕ ਕਰ ਦੇ ਕਲੇਜੇ ਨਾਲ ਕੁੱਟ ਲਿਆ ਪਰ ਸਾਰੀ ਰਾਤ ਉਹਦੇ ਹੋਠਾਂ ਦੀ ਲੋਰੀ ਕੰਬਦੀ ਰਹੀ ਸਵੇਰੇ ਰਾਜਾ ਜਦੋਂ ਦਰਬਾਰ ਗਿਆ ਤਾਂ ਰਾਣੀ ਹੈਰਾਨ ਕੇ ਉਹਦੇ ਪਿਛਲੇ ਪੈਰੀ ਮੋੜ ਆਇਆ ਤੇ ਸੱਸੀ ਦੇ ਪੰਘੂੜੇ ਕੋਲ ਆ ਕੇ ਇੰਜ ਬਹਿ ਗਿਆ ਜਿਵੇਂ ਕੋਈ ਕਬਰ ਕੋਲ ਬੈਠਾ ਹੋਵੇ ਰਾਣੀ ਰੋਂਦੀ ਤੇ ਕੰਬਦੀ ਕਦੇ ਧੀ ਵੱਲ ਵੇਖੇ ਕਦੇ ਉਹਦੇ ਬਾਪ ਵੱਲ ਆਖਰ ਰਾਜੇ ਨੇ ਦੱਸਿਆ ਇਹ ਸਾਡੀ ਧੀ ਸਾਡੇ ਕੁਲ ਦਾ ਦਾਗ ਮੈਂ ਦਾ ਕੀ ਕਰਾਂ ਅੱਜ ਨਜੂਮੀਆਂ ਨੇ ਨਜੂਮ ਲਾਇਆ ਏ ਕਿ ਇਹ ਜਦੋਂ ਜਵਾਨ ਹੋਵੇਗੀ ਜੱਗੋਂ ਬਾਹਰੀ ਹੋਵੇਗੀ ਕਿਸੇ ਮਰਦ ਦੇ ਇਸ਼ਕ ਵਿੱਚ ਇਹ ਰਾਜ ਭਾਗ ਵੀ त्याਗੇਗੀ ਤੇ ਕੁਲ ਦੀ ਲਾਜ ਵੀ ਦਾਗ ਤਾਂ ਚੰਨ ਤੇ ਵੀ ਹੁੰਦਾ ਏ ਰਾਣੀ ਟੁੱਟੀ ਹੋਈ ਵੇਲ ਵਾਂਗੂ ਰਾਜੇ ਦੇ ਪੈਰਾਂ ਕੋਲ ਟੈ ਪਈ ਚੰਨਾ ਤਾਰਿਆਂ ਨੂੰ ਖਤਾ maaf ਹੁੰਦੀ ਏ ਰਾਣੀਆਂ ਪਰ ਆਦਮਾ ਜ਼ਾਤ ਨੂੰ ਨਹੀਂ ਇਹ ਤਾਂ ਚੰਨ ਦੀ ਚਿਪਰ ਏ ਰਾਣੀ ਕਹਿੰਦੀ ਕਹਿੰਦੀ ਬੇਸੁਰਤ ਹੋ ਗਈ ਆਪਣੀ ਜਾਈ ਆਪਣੇ ਹੱਥੀ ਨਹੀਂ ਸੀ ਮਰਨ ਹੁੰਦੀ ਸੋ ਵਜ਼ੀਰਾਂ ਤੇ ਅਹਿਲਕਾਰਾਂ ਦੀ ਸਲਾਹ ਨਾਲ ਰਾਜੇ ਨੇ ਚੰਦਨ ਦਾ ਸੰਦੂਕ ਕਢਵਾਇਆ ਵਿੱਚ ਹੀਰੇ ਤੇ ਮੋਤੀ ਜੜਵਾਏ ਪੱਟ ਦੇ ਵਿਛੌਣੇ ਵਿਛਾਏ ਤੇ ਮੋਹਰਾਂ ਦੀਆਂ ਥੈਲੀਆਂ ਕੋਲ ਲਉ ਮਾਸਤੀ ਪੋਟਲੀ ਜਹੀ ਧੀ ਰੱਖ ਕੇ ਸੰਦੂਕ ਨੂੰ ਦਰਿਆ ਵਿੱਚ ਰੋੜ ਦਿੱਤਾ ਲੇ ਖਵਾਜਾ ਖিজਰ اے تیرے حوالے ਰਾਣੀ ਨੂੰ ਸੁਰਤਾਈ ਤਾਂ ਉਹਦੇ ਹੋਠਾਂ ਦੀਆਂ ਲੋਰੀਆਂ ਹੋਠਾਂ ਦੇ ਵੈਣ ਬਣ ਗਈਆਂ ਨੀਤੀਗੇ ਤੈਨੂੰ ਕਿਹੜੀ ਡੋਲੇ ਵਿੱਚ ਪਾਇਆ ਜਿੱਥੇ ਮਗਰ ਮੱਛਾਂ ਦੇ ਕਹਾਰ ਤੇਰੀ ਡੋਲੀ ਪਹੁੰਚੁਕਦੇ ਸ਼ਹਿਰੋਂ ਬਾਹਰ ਇੱਕ ਪਸਿੱਤੇ ਘਾਟ ਉੱਤੇ ਅੱਤਾ ਧੋਬੀ ਕਪੜੇ ਪਿਆ ਧੋਂਦਾ ਸੀ ਕਿ ਦਰਿਆ ਦੇ ਪਾਣੀਆਂ ਵਿੱਚੋਂ ਉਹਦੀਆਂ ਅੱਖਾਂ ਵਿੱਚ ਇੱਕ ਚਲਕਾਰ ਪਈ ਉਨੇ ਕਈ ਵਾਰ ਅੱਖਾਂ ਚਮਕੀਆਂ ਤੇ ਤੱਕਿਆ ਸਾਹਮਣੇ ਚੜੇ ਹੋਏ ਦਰਿਆ ਵਿੱਚ ਇੱਕ ਰਾਂਗਲੇ ਸੁਪਨੇ ਵਰਗਾ ਕੁਝ ਰੁੱੜਦਾ ਪਿਆ ਸੀ ਮੋਤੀਆਂ ਤੇ ਪੰਨਿਆਂ ਨਾਲ ਜਿਹੜੇ ਸੰਦੂਕ ਉੱਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਤੇ ਉਹਦੀਆਂ ਚਲਕੋਰਾ ਉੱਠਦੀਆਂ ਸਨ ਅਤੇ ਧੋਬੀ ਨੇ ਅੱਲਾ ਦਾ ਨਾਮ ਲੈ ਕੇ ਪਾਣੀ ਵਿੱਚ ਛਾਲ ਮਾਰ ਦਿੱਤੀ ਤੇ ਸੰਦੂਕ ਦੀ ਸੇਧ ਵੱਲ ਤਰਦਿਆਂ ਸੰਦੂਕ ਨੂੰ ਜਾਂ ਹੱਥ ਪਾਇਆ ਕੰਡੇ ਤੇ ਲਿਆਂਦਾ ਸੰਦੂਕ ਨੂੰ ਖੋਲ੍ਹ ਕੇ ਕਿੰਨਾ ਚਿਰ ਵੇਖਦਾ ਰਹਿ ਗਿਆ ਉਸ ਨੂੰ ਯਕੀਨ ਨਾ ਬੱਜੇ ਕਿ ਉਹਨੂੰ ਬੇਔਲਾਦੇ ਨੂੰ ਅੱਜ ਉਹਦੀ ਕਿਹੜੀ ਤਕਦੀਰ ਬੜ ਪਈ ਸੀ ਕਿ ਖਵਾਜਾ ਖਜ਼ਰ ਨੇ ਚੰਨ ਦੀ ਫਾਕ ਜਹੀ ਧੀ ਅੱਜ ਅਚਨ ਛੇਤ ਉਹਦੀ ਝੋਲੀ ਪਾ ਦਿੱਤੀ ਸੀ ਇਹ ਤਕਦੀਰ ਅੱਜ ਕਿੰਨੇ ਆਪਣੇ ਹੱਥੀ ਰੋੜੀ ਹੋਵੇਗੀ ਅੱਤੇ ਨੂੰ ਕੁਝ ਸਮਝ ਨਾ ਆਵੇ ਪਰ ਉਹ ਉਂਗੂਠਾ ਚੁੰਗਦੀ ਬੱਚੀ ਨੂੰ ਮੁੜ ਮੁੜ ਕੇ ਗਲ ਲਾਵੇ ਤੇ ਬਾਉਰਾ ਜਿਹਾ ਹੁੰਦਾ ਜਾਵੇ ਕਿਹੀ ਇਲਾਹੀ ਸੂਰਤ ਅੱਤੇ ਦੀ ਤ੍ਰਿਮਤ ਨੇ ਜਦੋਂ ਬੱਚੀ ਨੂੰ ਝੋਲੀ ਪਾਇਆ ਤਾਂ ਉਹਦੀਆਂ ਸੁੱਕੀਆਂ ਨਾੜਾਂ ਵਿੱਚ ਮਮਤਾ ਵਗਣ ਲੱਗ ਪਈ ਬੱਚੀ ਦੇ ਗਲ ਵਿੱਚ ਸੋਨੇ ਦੀ ਜ਼ੰਜੀਰੀ ਨਾਲ ਬੱਚਾ ਇੱਕ ਤਾਵੀਜ਼ ਸੀ ਅੱਤੇ ਨੇ ਉਹਦੇ ਉੱਤੋਂ ਸੱਸੀ ਦਾ ਨਾਂ ਪੜਿਆ ਤੇ ਤਾਵੀਜ਼ ਨੂੰ ਤੇ ਸੰਦੂਕ ਦੇ ਹੀਰੇ ਮੋਤੀਆਂ ਨੂੰ ਇੱਕ ਪੋਟਲੀ ਵਿੱਚ ਬੰਨ ਕੇ ਪਿਛਲੇ ਕੋਠੜੀ ਵਿੱਚ ਅਮਾਨਤ ਵਾਂਗ ਸਾਂਭ ਦਿੱਤਾ ਇਹ ਧੀ ਇਹ ਤੇਰੀ ਜਵਾਨੀ ਦੀ ਅਮਾਨਤ ਜਦੋਂ ਵੱਡੀ ਹੋਵੇਂਗੀ ਤਾਂ ਤੂੰ ਇਹਨਾਂ ਨੂੰ ਅੰਗ ਲਾਈ ਅੱਤੇ ਨੇ ਦੇ ਗਾਂ ਰਿੰਨੀਆਂ ਤੇ ਸਾਰੇ ਭਾਈਚਾਰੇ ਵਿੱਚ ਵੰਡੀਆਂ ਸ਼ੀਰਨੀ ਦਾ ਪਹਿਲਾ ਥਾਲ ਦਰਿਆ ਨੂੰ ਚੜਾਇਆ ਖਵਾਜਾ ਖਿਜ਼ਰ ਨੂੰ ਤੇ ਫੇਰ ਕੁਝ ਆਪਣੇ ਮੂੰਹ ਲਾਇਆ ਮੁਰਮੁਰ ਆਖੇ ਅੱਜ ਮੈਂ ਸੱਤ ਵਿੱਚ ਬਹਿਣ ਜੋਗਾ ਹੋ ਗਿਆ ਭਰਾਵੋ ਮੇਰੇ ਸੁੱਤੇ ਨਸੀਬ ਜਾਗ ਪਏ ਅੱਤੇ ਦੀ ਤ੍ਰਿਮਤ ਨੇ ਜਦੋਂ ਬੱਚੀ ਨੂੰ ਕੁੱਟ ਕੇ ਆਪਣੀ ਛਾਤੀ ਨਾਲ ਲਾਇਆ ਤਾਂ ਉਹਦੀਆਂ ਸੁੱਕੀਆਂ ਨਾੜਾਂ ਵਿੱਚੋਂ ਦੁੱਧ ਉਤਰ ਆਇਆ ਉਹਨੂੰ ਜਾਪੇ ਜਿਉਂ ਉਹਦੀ ਅਫਲ ਜਾਂਦੀ ਦੇਹ ਨੂੰ ਇੱਕ ਇਲਾਹੀ ਫਲ ਪੈ ਗਿਆ ਸੀ ਇੰਜ ਮਹਿਲਾਂ ਦੀ ਰੌਣਕ ਤੋਬੀ ਦੇ ਵੇੜੇ ਖੇਡਣ ਲੱਗੀ ਸੱਸੇ ਨਰੂਪ ਚੜਿਆ ਤਾ ਹਾੜ ਕੇ ਜਵਾਨੀ ਚੜੀ ਤਹਾੜ ਕੇ ਸ਼ਰੀਕੇ ਵਿੱਚੋਂ ਸਾਹ ਕੌਣ ਲੱਗੇ ਪਰ ਅੱਤਾ ਧੀ ਦੇ ਮੂੰਹ ਵੱਲ ਵੇਖੇ ਤਾਂ ਅੱਖਾਂ ਮੁੰਦੀਆਂ ਜਾਣ ਸੋਚੇ ਕਿਹੜਾ ਫਰਿਸ਼ਤਾ ਹੋਵੇ ਜੋ ਇਸ ਧੀ ਲਈ ਲੱਭ ਕੇ ਲਿਆਵਾ ਇਹਦੇ ਤੁਲ ਕਿਹੜਾ ਬਸ਼ਰ ਏ ਮੈਨੂੰ ਤਾਂ ਕੋਈ ਨਹੀਂ ਦਿਸਦਾ ਜਿਹੜਾ ਸ਼ਰੀਕਾ ਅੱਤੇ ਦੀਆਂ ਸਲੋਤਾਂ ਕਰਦਾ ਸੀ ਉਹ ਹੁਣ ਆਖੇ ਅੱਤੇ ਦੀ ਧੀ ਆਲੋਕਾਰ ਏ ਹੁਣ ਕੋਈ ਬਸ਼ਰ ਅੱਤੇ ਦੀ ਨਜ਼ਰ ਹੇਠਾਂ ਨਹੀਂ ਆਉਂਦਾ ਇਦੇ ਬੂਹੇ ਤਾਂ ਕਿਸੇ ਰਾਜੇ ਦੀ ਬਰਾਤ ਚੜੇਗੀ ਸੱਸੀ ਦੇ ਹੁਸਨ ਦੀਆਂ ਧੁੰਮਾਂ ਪਈਆਂ ਤਾਂ ਗੱਲ ਝੁੱਗੀਆਂ ਵਿੱਚੋਂ ਉਤਰਦੀ ਅਮੀਰਾਂ ਤੇ ਵਜ਼ੀਰਾਂ ਦੇ ਕੰਨੀ ਜਾ ਪਈ ਕਿਸੇ ਨੇ ਰਾਜੇ ਤੱਕ ਵੀ ਆਖ ਦਿੱਤਾ ਅਤੇ ਧੋਬੀ ਦਿੱਤੀ ਮਹਿਲਾਂ ਵਿੱਚ ਪਾਣ ਜੋਗੀਏ ਰਾਜੇ ਦਾ ਬੁਲਾਵਾ ਆਇਆ ਤਾਂ ਅੱਤੇ ਦੀ ਛਾਤੀ ਹੌਲ ਪਿਆ हे ਖਵਾਜਾ ਖਜ਼ਰ ਇਹ ਦਰਿਆ ਉਲਟੇ ਕਿਉਂ ਵਹਿਣ ਲੱਗੇ ਨੇ ਪਰ ਰਾਜੇ ਦਾ ਹੁਕਮ ਸੀ ਟਾਲਿਆ ਨਹੀਂ ਸੀ ਜਾ ਸਕਦਾ ਅੱਤੇ ਦੀ ਤ੍ਰੀਮਤ ਨੇ ਸੱਸੀ ਨੂੰ ਵਟਣਾ ਮਲਕੇ ਨਹਾਇਆ ਤੇ ਕੋਰੇ ਕੱਪੜੇ ਉਹਦੇ ਗਲ ਪੁਆੰਦੀ ਨੇ ਉਹਦੀ ਰੱਖ ਲਈ ਸਾੰਭ ਕੇ ਧਰਿਆ ਹੋਇਆ ਸੋਨੇ ਦਾ ਤਵੀਜ਼ ਉਹਦੇ ਗਲ ਪਾ ਦਿੱਤਾ ਅੱਤਾ ਜਦੋਂ ਧੀ ਨੂੰ ਲੈ ਕੇ ਮਹਿਲੀ ਪਹੁੰਚਿਆ ਤਾਂ ਸੱਸੀ ਨੂੰ ਵੇਖ ਕੇ ਰਾਜੇ ਕੋਲੋਂ ਅੱਖਾਂ ਨ ਚਮਕੀਆਂ ਜਾਣ ਸੋਚੇ ਅਜੇਹਾ ਰੂਪ ਤਾਂ ਕਿਸੇ ਨੂੰ ਮਹਿਲਾਂ ਵਿੱਚ ਨਸੀਬ ਨਹੀਂ ਹੁੰਦਾ ਇਸ ਥੋਬੀ ਨੇ ਕਿਹੜੇ ਅੰਬਰਾਂ ਦੇ ਕਲੇਜੇ ਵਿੱਚੋਂ ਰੁਗ ਭਰ ਲਿਆਂਦਾ ਪੈਰਾਂ ਹੇਠਲੀ ਧਰਤੀ ਜਿਵੇਂ ਮਖਮਲ ਦੀ ਹੋ ਗਈ ਰਾਜੇ ਨੇ ਬੌਰਿਆਂ ਹੋ ਕੇ ਸੱਸੀ ਦਾ ਹੱਥ ਫੜਿਆ ਪਰ ਜਿਉਂ ਹੀ ਰਾਜੇ ਨੇ ਸੱਸੀ ਦੇ ਮੋਢਿਆਂ ਉੱਤੇ ਬਾਹਵਲਾਈ ਤਾਂ ਉਹਦੀ ਨਜ਼ਰ ਉਹਦੇ ਗਲ ਦੇ ਤਵੀਜ਼ ਉੱਤੇ ਪਈ ਰਾਜੇ ਦੇ ਪੈਰਾਂ ਹੇਠ ਧਰਤੀ ਹਿੱਲਣ ਲੱਗ ਪਈ ਰਾਜੇ ਨੇ ਅੰਦਰਲੇ ਮਹਿਲਾਂ ਵਿੱਚੋਂ ਰਾਣੀ ਨੂੰ ਬੁਲਾਇਆ ਤੇ ਸੱਸੀ ਦੇ ਗਲ ਵਿੱਚ ਪਿਆ ਹੋਇਆ ਤਵੀਜ਼ ਵਿਖਾਇਆ ਉਹੀਓ ਉਹੀਓ ਰਾਣੀ ਦੇ ਹੋਠੀ ਉਹਦੇ ਬੋਲ ਕੰਬਣ ਲੱਗ ਪਏ ਰਾਜੇ ਦੇ ਕਲੇਜੇ ਧੂ ਪਵੇ ਪਰ ਸੁਰਤ ਨੂੰ ਤਰਵਾਸ ਨਾ ਬੱਜੇ ਕਿ ਸ਼ੌ ਦਰਿਆ ਵਿੱਚ ਰੋੜੀ ਹੋਈ ਉਹਦੀ ਅੰਦਰ ਅਜੇ ਵੀ ਇਸ ਜਗੁਤ ਤੇ ਜਿਉਂਦੀ ਸੀ ਰਾਣੀ ਨੂੰ ਜਾਪੇ ਜਿਵੇਂ ਇਹ ਇਸ ਜਗ ਦੀ ਗੱਲ ਨਹੀਂ ਉਹ ਡਰਦੀ ਅੱਖਾਂ ਨਾ ਝਮਕੇ ਕਿ ਇਹ ਸੁਪਨਾ ਜਿਹਾ ਕਿਤੇ ਅੱਖਾਂ ਤੋਂ ਅਲੋਪ ਨਾ ਹੋ ਜਾਵੇ ਆਦਮ ਜਾਨ ਰਾਜੇ ਨੇ ਅੱਤੇ ਤੋਬੀਨੂ ਕੋਲ ਬਿਠਾਇਆ ਤੇ ਹੁਕਮ ਦਿੱਤਾ ਇਕ ਇਲਤਜਾ ਵਰਗਾ ਕਿ ਉਹ ਹਕੀਕਤ ਬਿਆਨ ਕਰੇ ਖਾਨ ਸੁਲਤਾਨ ਇੱਕ ਖਵਾਜਾ ਖিজਰ ਨੇ ਮੇਰੀ ਸਖਣੀ ਝੋਲੀ ਵਿੱਚ ਪਾਈ ਸੀ ਮੋਤੀਆਂ ਨਾਲ ਜਿਹੜੇ ਸੰਦੂਕ ਵਿੱਚ ਇਹ ਰੇਸ਼ਮੀ ਪਟੋਲੇ ਵਾਂਗ ਪਈ ਹੋਈ ਸੀ ਤੇ ਸੰਦੂਕ ਦਰਿਆ ਵਿੱਚ ਰੁੜਦਾ ਪਿਆ ਸੀ ਅਤੇ ਧੋਬੀ ਨੇ ਹੱਥ ਬੰਨ ਕੇ ਸਾਰੀ ਹਕੀਕਤ ਦੱਸੀ ਤੇ ਰਾਜੇ ਦੇ ਪੈਰ ਫੜ ਲਏ ਇਹ ਜਲਪਰੀ ਵਾਂਗੂ ਜਲ ਵਿੱਚੋਂ ਨਿਕਲੀ ਸੀ ਬਾਦਸ਼ਾਹ ਸਲਾਮਤ ਉਤੇ ਅੱਲਾਹ ਹੀਠਾ ਬਾਦਸ਼ਾ ਨਹੀਂ ਤਾਂ ਮੇਰੀ ਕੀ ਔਕਾਤ ਕਿ ਇਹ ਪੀਰਜ਼ਾ ਦੀ ਮੇਰੇ ਵੇੜੇ ਵਿੱਚ ਖੇਡਦੀ ਰਾਜੇ ਨੇ 101 ਮੋਹਰਾ ਅੱਤੇ ਤੋਬੀ ਅੱਗੇ ਨਿਆਜ਼ ਵਾਂਗੂ ਚੜਾਈਆਂ ਤੇ ਫਰਮਾਨ ਦਿੱਤਾ ਇੱਕ ਇਲਤਜਾ ਵਰਗਾ ਕਾਦਰ ਦੀਆਂ ਕੁਦਰਤਾਂ ਅਤਿਆ ਹੁਣ ਜਿਹੜੇ ਪਿੰਡ ਗਰਾਹ ਉੱਤੇ ਹੱਥ ਰੱਖੇ ਉਹ ਤੇਰਾ ਪਰ ਸਾਡੇ ਮਹਿਲਾਂ ਦਾ ਚਾਨਣ ਸਾਨੂੰ ਮੋੜਦੇ ਰਾਣੀ ਦੀ ਉਮਰ ਨਾਲੋਂ ਬੀਤੇ ਹੋਏ 16 ਵਰੇ ਸੁੱਕੇ ਪੱਤਿਆਂ ਵਾਂਗ ਝੜ ਗਏ ਤੇ ਆਸ ਦੀ ਕਰੂੰਬਲ ਉਹਦੀ ਛਾਤੀ ਵਿੱਚੋਂ ਫੁੱਟ ਪਈ ਮੈਂ ਤੇਰੀਆਂ ਦੇਣੀਆਂ ਨਹੀਂ ਦੇ ਸਕਦੀ ਅਤਿਆ ਪਰ ਇੱਕ ਮਾਂ ਦੇ ਨਸੀਬ ਨੂੰ ਮੋੜ ਦੇ ਅੱਤੇ ਦੇ ਹੋਠ ਕੰਬੜ ਉਹਦੇ ਕੋਲੋਂ ਬੋਲਿਆ ਨਾ ਜਾਵੇ ਉਹਦੀ ਥਾਂਵੇਂ ਸੱਸੀ ਨੇ ਆਖਿਆ ਰਾਣੀ ਮਾਂ ਜਦੋਂ ਜਦੋਂ ਹੁਕਮ ਦਿਓਗੇ ਹਾਜ਼ਰ ਹੋ ਜਾਵਾਂਗੀ ਪਰ ਰਵਾਂਗੀ ਉਸੇ ਛੱਤ ਹੇਠਾਂ ਜਿਨੇ ਮਰਦੀ ਨੂੰ ਓਟ ਦਿੱਤੀ ਸੀ ਤੇ ਪਹਿਲਾਂ ਦੀ ਰੌਣਕ ਤੋਬੀ ਦੇ ਵੇੜੇ ਖੇਡਦੀ ਰਹੀ ਪਹਿਲਾਂ ਸਿਰਫ ਅੱਲਾ ਪਾਕ ਦੀ ਨਜ਼ਰ ਜਾਣਦੀ ਸੀ ਫਿਰ ਜਗ ਦੀਆਂ ਅੱਖਾਂ ਨੇ ਵੀ ਵੇਖਿਆ ਸੱਸੀ ਪੌਣਾ ਤੇ ਪਾਣੀਆਂ ਵਾਂਗ ਸੁਤੰਤਰ ਜਦੋਂ ਜੀ ਆਉਂਦਾ ਮਹਿਲਾਂ ਵੱਲ ਆਉਂਦੀ ਜਦੋਂ ਜੀ ਆਉਂਦਾ ਦਰਿਆ ਤੇ ਪੱਤਣਾ ਉੱਤੇ ਘੁੰਮਦੀ ਰਾਜੇ ਨੇ ਇੱਕ ਬਾਗ ਵੱਖਰਾ ਸੱਸੀ ਦੇ ਨਾਲ ਲਵਾਇਆ ਸੱਸੀ ਉੱਥੇ ਸਹੇਲੀਆਂ ਨਾਲ ਪੀਂਗਾ ਝੋਟਦੀ ਤੇ ਗਾਉਂਦੀ ਅਤੇ ਫੁੱਲਾਂ ਵਾਂਗ ਸੱਸੀ ਦੀ ਰੂਹ ਵੀ ਮੈਕਣ ਲੱਗੀ ਹੁਣ ਜਗ ਦੀਆਂ ਨੇਮਤਾ ਸੱਸੀ ਦੇ ਤਾਬਿਆ ਸਨ ਉਹਨੇ ਆਲਮਾਂ ਤੇ ਫਾਜ਼ਲਾਂ ਨੂੰ ਬੁਲਾ ਕੇ ਕੁਝ ilm ਸਿੱਖਣ ਵੱਲ ਆਪਣੀ ਰੂਹ ਮੋੜੀ ਸਾਰੀ ਸਾਰੀ ਰਾਤ ਉਹਦੇ ਪਾਸੇ ਕੋਲ ਸ਼ਮਾ ਜਗਦੀ ਤੇ ਉਹ ਸ਼ਮਾ ਦੇ ਚਾਨਣ ਵਿੱਚ ਬਹਿ ਕੇ ਆਪਣੀ ਰੂਹ ਵਿੱਚ ilm ਦਾ ਚਾਨਣ ਭਰਦੀ ਦੱਸ ਪਈ ਕਿ ਸ਼ਹਿਰ ਵਿੱਚ ਇੱਕ ਗਜ਼ਨੀ ਸੌਦਾਗਰ ਨੇ ਇੱਕ ਬਾਗ ਲਵਾਇਆ ਹੈ ਤੇ ਬਾਗ ਦੇ ਅੰਦਰਲੀ ਇਮਾਰਤ ਵਿੱਚ ਉਨੇ ਅਜੇਹੀਆਂ ਮੂਰਤਾਂ ਬਣਵਾਈਆਂ ਹਨ ਜੋ ਅੱਜ ਤੱਕ ਕਿਸੇ ਨੇ ਸੁਣੀਆਂ ਨਾ ਵੇਖੀਆਂ ਸੱਸੀ ਨੂੰ ਇਲਮ ਦੀ ਛੇਟਕ ਲੱਗੀ ਸੀ ਸਹੇਲੀਆਂ ਨਾਲ ਦੌੜੀ ਗਜ਼ਨੀ ਸੌਦਾਗਰ ਦੇ ਬਾਗ ਵਿੱਚ ਪਹੁੰਚੀ ਤੇ ਸੱਸੀ ਦੀ ਰੂਹ ਝੂਮ ਗਈ ਇਮਾਰਤ ਦੀ ਦੀਵਾਰ ਦੋਹਾਂ ਪਾਸਿਆਂ ਤੋਂ ਮਹਿਕੀ ਹੋਈ ਸੀ ਇੱਕ ਪਾਸਿਓਂ ਸ਼ਗੂਫਿਆਂ ਦੀ ਮਹਿਕ ਨਾਲ ਤੇ ਦੂਜੇ ਪਾਸਿਓਂ ਰੰਗਾਂ ਦੀ ਮਹਿਕ ਨਾਲ ਬਾਹਰ ਇੱਕ ਮਾਲੀ ਕਈ ਪਨੀਰੀਆਂ ਲਾਉਂਦਾ ਪਿਆ ਸੀ ਤੇ ਅੰਦਰ ਇੱਕ ਮੁਸਵਰ ਕਈ ਰੰਗਾਂ ਨਾਲ ਮੂਰਤਾਂ ਬਣਾਉਂਦਾ ਪਿਆ ਸੀ ਸਸੀ ਨੇ ਮੂਰਤਾਂ ਵੇਖੀਆਂ ਤੇ ਹੁਨਰ ਨੂੰ ਸਲਾਮ ਕੀਤਾ ਪਰ ਮੂਰਤਾਂ ਵਿੱਚ ਇੱਕ ਮੂਰਤ ਅਜਿਹੀ ਸੀ ਕਿ ਸਸੀ ਦੇ ਪੈਰ ਪੁਲਾੰਗ ਨਾ ਪੁੱਟਣ ਅੱਖਾਂ ਨੂੰ ਚਮਕਣਾ ਭੁੱਲ ਗਿਆ ਮੱਥੇ ਨੂੰ ਸੂਰਤ ਭੁੱਲ ਗਈ ਸਹੇਲੀਆਂ ਨੇ ਸਸੀ ਨੂੰ ਛੂਣਿਆ ਤਾਂ ਉਹਨੇ ਬੇਬਲ ਹੋ ਕੇ ਮੁਸਵਰ ਦੇ ਅੱਗੇ ਹੱਥ ਬੰਨ ਦਿੱਤੇ ਇਹ ਮੂਰਤ ਕਿਹੜੀ ਸੂਰਤ ਤੋਂ ਬਣਾਈ ਉਹਨਰਾਂ ਵਾਲਿਆ ਮਸਵਰ ਹੱਸ ਪਿਆ ਸੂਰਤ ਖੁਦਾ ਨੇ ਬਣਾਈ ਮੂਰਤ ਇਸ ਨਾ ਚੀਜ਼ ਨੇ ਏਕੀ ਚਮਦੇਵਾਲੀ ਅਲੀ ਹੋਤ ਦਾ ਸ਼ਹਿਜ਼ਾਦਾ ਪੁੰਨੂ ਪੁੰਨੂ ਸੱਸੀ ਦੇ ਰੋਮ ਰੋਮ ਵਿੱਚੋਂ ਇੱਕ ਸਦਾ ਨਿਕਲੀ ਪੁੰਨੂ ਇਲਮ ਨੂੰ ਵੇਖਣ ਤੇ ਪਰਖਣ ਆਈ ਸੱਸੀ ਨੇ ਆਪਣੀ ਤਕਦੀਰ ਵਿਹਾਜ ਲਈ ਸਾਰੇ ਦਿਲ ਦਾ ਮੁੱਲ ਤਾਰ ਕੇ ਸੱਸੀ ਨੇ ਪੁੰਨੂ ਦੀ ਮੂਰਤ ਅੱਖਾਂ ਵਿੱਚ ਪਾ ਲਈ ਪੰਬੋਰ ਸ਼ਹਿਰ ਦਾ ਕੋਈ ਹੁਕਮ ਹਾਸਲ ਨਹੀਂ ਸੀ ਜੋ ਸੱਸੀ ਦੇ ਤਾਬਿਆਂ ਨਹੀਂ ਸੀ ਪਤਣਾ ਉੱਤੇ ਚੌਕੀਆਂ ਬਹਿ ਗਈਆਂ ਜਿਹੜਾ ਕੋਈ ਸੌਦਾਗਰ ਕੀਚਮ ਸ਼ਹਿਰ ਤੋਂ ਆਵੇ ਉਹ ਪਹਿਲੋਂ ਸੱਸੀ ਦੇ ਸਾਹਮਣੇ ਪੇਸ਼ ਕੀਤਾ ਜਾਵੇ ਕੀਚਮ ਦੀ ਵਾਲੀ ਅਲੀ ਹੋਤ ਨੇ ਸੁਣਿਆ ਤਾਂ ਬਲੋਚਾਂ ਵਿੱਚ ਰੋਪ ਫੈਲ ਗਿਆ ਇਸ ਰੋਹ ਦੀ ਖਬਰ ਪੁੰਨੂ ਦੇ ਕੰਨੀ ਵੀ ਪਈ ਉਹਨੇ ਕਾਸਦ ਨੂੰ ਇਕਲਵਾਂਝੇ ਬੁਲਾਇਆ ਤੇ ਸੱਸੀ ਦੇ ਇਸ਼ਕ ਦੀ ਖਬਰ ਸੁਣੀ ਸਸੀ ਦੇ ਦਿਲ ਦੀ ਆਤਸ਼ ਪੁੰਨੋ ਦੇ ਦਿਲ ਨੂੰ ਛੋ ਗਈ। ਉਹਦਾ ਲੂ ਲੂ ਸਸੀ ਦੇ ਇਸ਼ਕ ਵਿੱਚ ਬਲ ਉੱਠਿਆ। ਸਵੇਰ ਦਾ ਸੂਰਜ ਇੱਕ ਤਾਬ ਨਾਲ ਚੜਦਾ ਪਿਆ ਸੀ। ਪੁੰਨੋ ਨੂੰ ਜਾਪੇ ਜਿਵੇਂ ਅੱਜ ਸੂਰਜ ਨਹੀਂ ਸਸੀ ਦਾ ਇਸ਼ਕ ਅੱਜ ਅੰਬਰਾਂ ਉੱਤੇ ਚੜਿਆ ਹੋਇਆ ਸੀ। ਪੁੰਨੋ ਨੇ ਚੜਦੇ ਸੂਰਜ ਨੂੰ ਸਜਦਾ ਕੀਤਾ ਤੇ ਅਤਰ ਫੁਲੇਲਾਂ ਦੇ ਢੋਏ ਲੈ ਕੇ ਸੌਦਾਗਰੀ ਵੇਸ ਵਿੱਚ ਆਪਣੇ ਬਾਪ ਤੋਂ ਚੋਰੀ ਪੰਬੌਰ ਸ਼ਹਿਰ ਤੁਰ ਪਿਆ ਕੀਚਨ ਤੋਂ ਸੌਦਾਗਰ ਆਏ ਇਹ ਖਬਰ ਜਦੋਂ ਪਹਿਰੇ ਵਾਲਿਆਂ ਨੇ ਸੱਸੀ ਦੇ ਕੰਨ ਪਾਈ ਤਾਂ ਸੱਸੀ ਵਿਆਕੁਲ ਦੌੜੀ ਉਹਨਾਂ ਸ਼ਮਿਆਨਿਆਂ ਵਿੱਚ ਗਈ ਜਿੱਥੇ ਕੀਚਨ ਦੇ ਸੌਦਾਗਰ ਤਰ੍ਹਾਂ-ਤਰ੍ਹਾਂ ਦੀਆਂ ਵਸਤਾਂ ਦੀ ਹੱਟ ਲਾ ਕੇ ਬੰਦੇ ਸਨ ਪੁੰਨੂ ਵੀ ਸੌਦਾਗਰਾਂ ਦੀ ਕਤਾਰ ਵਿੱਚ ਇੱਕ ਸੌਦਾਗਰ ਦੀ ਤਰ੍ਹਾਂ ਬੈਠਾ ਸੱਸੀ ਤੋਂ ਪਛਾਣ ਨਾ ਹੋਵੇ ਪਰ ਪੁੰਨੂ ਨੇ ਜਦੋਂ ਸੱਸੀ ਦੀ ਤਾਬ ਵੇਖੀ ਉਨੂੰ ਜਾਪਿਆ ਜਿਹੜੇ ਸੂਰਜ ਨੂੰ ਉਹਨੇ ਅੰਬਰਾਂ ਉੱਤੇ ਸਜਦਾ ਕੀਤਾ ਸੀ ਉਹ ਸੂਰਜ ਉਹਦੇ ਸਾਹਮਣੇ ਧਰਤੀ ਉੱਤੇ ਆਣ ਲੱਥਾ ਸੀ ਪੁੰਨੂ ਨੇ ਅਤਰ ਦਾ ਫੰਬਾ ਸੱਸੀ ਦੇ ਕੋਲ ਜਾ ਕੇ ਉਹਦੇ ਪੱਲੇ ਨੂੰ ਇੰਜ ਛੁਹਾਇਆ ਜਿਵੇਂ ਰੱਬ ਦੀ ਦਰਗਾਹ ਉੱਤੇ ਨਿਆਜ਼ ਚੜਾਈ ਹੋਵੇ ਸਿਫਤ ਖੁਦਾਵੰਦ ਦੀ ਸੱਸੀ ਦੀਆਂ ਅੱਖਾਂ ਵਿੱਚੋਂ ਇੱਕ ਲੋ ਲੰਗ ਗਈ ਪਰ ਕੰਬਦੇ ਹੋਠਾਂ ਨਾਲ ਉਸ ਪੁੱਛਿਆ ਸੌਦਾਗਰਾ ਤੂੰ ਕਰਮਾ ਵਾਲੇ ਦੇਸ ਤੋਂ ਆਇਆ ਏ ਸੱਚ ਦੱਸ ਤੂੰ ਕਦੇ ਮੇਰਾ ਪੁੰਨੂ ਵੇਖਿਆ ਏ ਹਾਂ ਪੁੰਨੂ ਨੇ ادب ਨਾਲ ਸਿਰ ਝੁਕਾ ਲਿਆ ਫਿਰ ਸਿਰ ਝੁਕਿਆ ਤਾਂ ਸੱਸੀ ਦੀਆਂ ਅੱਖਾਂ ਵਿੱਚ ਵੇਖਦਾ ਆਖਣ ਲੱਗਾ ਪੀਰ ਜادیه ਅਸਲੀ ਪੁੰਨੂ ਮੈਂ ਅੱਜ ਹੀ ਵੇਖਿਆ ਏ ਤੇਰੀਆਂ ਅੱਖਾਂ ਵਿੱਚੋਂ ਦੋਹਾਂ ਦੇ ਸਿਰ ਇੱਕ ਦੂਜੇ ਅੱਗੇ ਸਜਦੇ ਵਾਂਗੂ ਝੁਕ ਗਏ ਉਧਰ ਪੁੰਨੂ ਦੇ ਭਰਾਵਾਂ ਨੇ ਕੌੜ ਖਾਧੀ ਤੇ ਡਾਚੀਆਂ ਉੱਤੇ ਸਵਾਰ ਪੁੰਨੂ ਦੇ ਪਿੱਛੇ-ਪਿੱਛੇ ਪੰਭੋਰ ਸ਼ਹਿਰ ਪਹੁੰਚੇ ਵੇਖਿਆ ਕਿ ਸਾਰਾ ਸ਼ਹਿਰ ਸ਼ਮਾਦਾਨ ਵਾਂਗੂ ਰੌਸ਼ਨ ਸੀ ਸੋਆ ਸੁਣਦੇ ਉਹ ਸੱਸੀ ਦੇ ਉਸ ਬਾਗ ਪਹੁੰਚੇ ਜਿੱਥੇ ਪੁੰਨੂ ਦਾ ਉਤਾਰਾ ਸੀ ਫੁੱਲਾਂ ਦੇ ਜਸ਼ਨ ਵਿੱਚ ਸੱਸੀ ਦੀਆਂ ਸਹੇਲੀਆਂ ਕੁਗੀਆਂ ਗੁਟਾਰਾਂ ਤੇ ਬੁਲਬੁਲਾਾਂ ਵਾਂਗ ਚਹਿਕ ਰਹੀਆਂ ਸਨ ਪੁੰਨੂ ਦੇ ਭਰਾਵਾਂ ਨੇ ਸਲਾਹ ਜੋੜੀ ਤੇ ਡਾਚੀਆਂ ਬਾਹਰਲੇ ਰੁੱਖਾਂ ਨਾਲ ਬੰਨ ਕੇ ਅੰਦਰ ਜਾ ਸਸੀ ਤੇ ਪੁੰਨੂ ਨੂੰ ਪਿਆਰ ਦਿੱਤਾ ਮੂੰਹ ਵਿੱਚ ਮਿਸ਼ਰੀ ਘੋਲ ਕੇ ਆਖਿਆ ਅਸੀਂ ਆਪਣੇ ਭਰਾ ਦੀ ਖੁਸ਼ੀ ਵਿੱਚ ਸ਼ਰੀਕ ਹੋਣ ਆਏ ਹਾਂ ਖੁਸ਼ ਆਮਦੀਦ ਤੁਹਾਡੇ ਰਾਵਾਂ ਉੱਤੇ ਮੈਂ ਪਲਕਾਂ ਵਿਛਾਨੀਆਂ ਸਸੀ ਨੇ ਆਖਿਆ ਤੇ ਜ਼ਰਦੇ ਪੁਲਾ ਦੀਆਂ ਦੇਗਾਂ ਚੜਵਾ ਦਿੱਤੀਆਂ ਤਰਕਾਲਾਂ ਪਈਆਂ ਪੁੰਨੂ ਦੇ ਭਰਾਵਾਂ ਨੇ ਜਾਮ ਤੇ ਸੁਰਾਈਆਂ ਕੱਢੀਆਂ ਨਿਕਾਹ ਤੋਂ ਪਹਿਲਾਂ ਅਸੀਂ 3 ਦਿਨ ਜਸ਼ਨ ਬਣਾਵਾਂਗੇ ਸਸੀ ਦੀਆਂ ਸਹੇਲੀਆਂ ਨੇ ਮਹਿੰਦੀ ਕੋਲੀ ਅਤਰ ਤੇ ਫੁਲੇਲ ਪਾ ਪਾਵਟਣਾ ਬਣਾਇਆ ਤੇ ਸੁੱਚੇ ਰੇਸ਼ਮ ਦੇ ਜੋੜੇ ਸਸੀ ਤੇ ਪੁੰਨੂ ਨੂੰ ਪਵਾ ਕੇ ਢੋਲਕੀ ਵਜਾਣ ਲੱਗੀਆਂ ਮਹਿਲਾਂ ਵਿੱਚੋਂ ਰਾਣੀ ਮਾਂ ਨੇ ਮੋਤੀਆਂ ਦੇ ਥਾਲ ਭੇਜੇ ਅਤੇ ਅੱਤੇ ਨੇ ਗਰੀ ਚੋਹਾਰਿਆਂ ਦੀ ਚੰਗੇਰ ਲਿਆ ਕੇ ਬਲੋਚਾਂ ਦੀ ਨਜ਼ਰ ਕੀਤੀ ਅੱਤੇ ਦੇ ਸਾਰੇ ਸ਼ਰੀਕੇ ਨੇ ਘਾਟ ਦੇ ਪਤਣਾ ਉੱਤੇ ਚਰਾਗ ਵਾਲੇ ਤੇ ਖਵਾਜਾ ਖਿਜ਼ਰ ਨੂੰ ਸ਼ੀਰਨੀ ਦਾ ਥਾਲ ਚੜਾਇਆ ਇਹ ਕਰਮ ਕਮਾਣ ਦਾ ਵੇਲਾ ਸੀ ਪਰ ਪੁੰਨੂ ਦੇ ਭਰਾਵਾਂ ਨੇ ਕਹਿਰ ਕਮਾ ਦਿੱਤਾ ਪੁੰਨੂ ਦੇ ਆਖਰੀ ਜਾਮ ਵਿੱਚ ਨੀਂਦਰ ਦੀ ਦਵਾਈ ਘੋਲ ਦਿੱਤੀ ਇਹ ਆਖਰੀ ਜਾਮ ਤਾਂ ਆਖਰ ਪੀਣ ਦੀ ਇੱਕ ਸੁਭਾਵਕ ਰਸਮ ਸੀ ਜਿਸ ਤੋਂ ਪੁੰਨੂ ਦੇ ਮਨ ਵਿੱਚ ਕੋਈ ਸ਼ੁਭਾ ਨਾ ਉਠਿਆ ਪਰ ਜਾਮ ਖਾਲੀ ਹੁੰਦਿਆਂ ਹੀ ਪੁੰਨੂ ਨੀਂਦਰ ਵਿੱਚ ਗਲਤਾਨ ਹੋ ਗਿਆ ਸੱਸੀ ਆਪਣੇ ਸ਼ਮਿਆਨੇ ਵਿੱਚ ਸਹੇਲੀਆਂ ਨਾਲ ਜਾ ਕੇ ਸੌ ਗਈ ਤੇ ਪੁੰਨੂ ਆਪਣੇ ਸ਼ਮਿਆਨੇ ਵਿੱਚ ਆਪਣੇ ਭਰਾਵਾਂ ਕੋਲ ਜਾ ਕੇ ਸਵੇਰ ਸਾਰ ਜਦੋਂ ਸੱਸੀ ਜਾਗੀ ਤਾਂ ਰਾਤ ਦਾ ਹਨੇਰਾ ਸੂਰਜ ਅੱਗੇ ਦੁਹਾਈ ਦੇਂਦਾ ਪਿਆ ਸੀ ਪੁੰਨੂ ਦਾ ਸ਼ਮਿਆਨਾ ਪਾਟੀ ਹੋਈ ਝੋਲੀ ਵਾਂਗ ਸੱਸੀ ਦੇ ਸਾਹਮਣੇ ਪਿਆ ਸੀ ਅੱਧੀ ਰਾਤ ਨੂੰ ਪੁੰਨੂ ਦੇ ਭਰਾਵਾਂ ਨੇ ਨੀਂਦਰ ਵਿੱਚ ਬੇਸੁਰਤ ਪੁੰਨੂ ਨੂੰ ਡਾਚੀ ਪਾਲਿਆ ਸੀ ਤੇ ਕਿਚਮ ਮੁੜ ਗਏ ਸਨ ਫੁੱਲਾਂ ਦੀ ਸਾਰੀ ਮਹਿਕ ਸੱਸੀ ਦੇ ਹੋਠਾਂ ਦਾ ਹੌਕਾ ਬਣ ਗਈ ਤੇ دیਵਾਨੀ ਹੋਈ ਸੱਸੀ ਨੇ ਉਹਨਾਂ ਥਲਾਂ ਵੱਲ ਬਾਹਾਂ ਉਲਾਰੀਆਂ ਜਿੱਨਾਂ ਥਲਾਂ ਵਿੱਚੋਂ ਐਸ ਵੇਲੇ ਪੁੰਨੂ ਦੀ ਡਾਚੀ ਉਹਨੂੰ ਖੋ ਕੇ ਲਈ ਜਾਂਦੀ ਸੀ ਹਾਲ ਪਾਰਿਆ ਕਰਦੀਆਂ ਸੱਸੀ ਦੀਆਂ ਸਹੇਲੀਆਂ ਸੱਸੀ ਦੇ ਪਿੱਛੇ ਦੌੜੀਆਂ ਪਰ دیਵਾਨੇ ਪੈਰਾਂ ਦੇ ਪਿੱਛੇ ਭੱਜਦੀਆਂ ਉਹ ਹੰਬ ਗਈਆਂ ਸੱਸੀ ਨੰਗੇ ਪੈਰੀਂ ਡਾਚੀਆਂ ਦੇ ਖੁਰੇ ਲੱਭਦੀ ਪਤਾ ਨਹੀਂ ਕਿੱਥੇ ਦੀ ਕਿੱਥੇ ਅੱਪੜ ਗਈ ਸੱਸੀ ਦੀਆਂ ਆਵਾਜ਼ਾਂ ਰੇਤ ਥਲਾਂ ਵਿੱਚ ਰੇਤ ਦੇ ਕਿਣਕਿਆਂ ਵਾਂਗ ਉੱਠਦੀਆਂ ਤੇ ਡਿੱਗਦੀਆਂ ਸੱਸੀ ਦੀਆਂ ਤਲੀਆਂ ਨੂੰ ਲੱਗਾ ਮਹਿੰਦੀ ਦਾ ਰੰਗ ਲਹੂ ਵਾਂਗ ਸੂਹਾ ਹੋ ਗਿਆ ਸਿਰ ਉੱਤੇ ਸੂਰਜ ਉਹਦੇ ਇਸ਼ਕ ਵਾਂਗ ਬਲਦਾ ਪਿਆ ਸੀ ਉਹ ਸਿਰ ਤੋਂ ਪੈਰਾਂ ਤੱਕ ਜਿਵੇਂ ਇੱਕ ਲਾਟ ਵਾਂਗੂ ਬਲਦੀ ਥਲਾਂ ਵਿੱਚ ਦੌੜਦੀ ਪਈ ਸੀ ਰਾਣੀ ਮਾਂ ਦਾ ਭੇਜਿਆ ਮੋਤੀਆਂ ਦਾ ਹਾਰ ਸੱਸੀ ਦੇ ਗਲ ਵਿੱਚ ਪਿਆ ਹੋਇਆ ਸੀ ਉਹਦੇ ਖੁੱਲੇ ਉੱਡਦੇ ਵਾਲਾਂ ਵਿੱਚ ਪਤਾ ਨਹੀਂ ਕਿਹੜੇ ਵੇਲੇ ਉਸ ਹਾਰ ਦਾ ਧਾਗਾ ਅੜਕੇ ਟੁੱਟ ਗਿਆ ਮੋਤੀ ਛਮ ਛਮ ਰੇਤ ਉੱਤੇ ਡੁੱਲਣ ਲੱਗੇ ਸਸੀ ਨੂੰ ਤਕਦੀਰ ਦਾ ਉਹ ਵੇਲਾ ਚੇਤੇ ਆਇਆ ਜਦੋਂ ਉਹਦੇ ਜਨਮ ਵੇਲੇ ਉਹਦੇ ਪੰਘੂੜੇ ਨਾਲ ਮੋਤੀਆਂ ਦੀਆਂ ਲੜੀਆਂ ਬਨਦੀ ਉਹਦੀ ਮਾਂ ਦੇ ਹੱਥੋਂ ਮੋਤੀਆਂ ਦੀ ਲੜੀ ਟੁੱਟ ਗਈ ਸੀ ਸਸੀ ਨੂੰ ਰਾਣੀ ਮਾਂ ਦੀ ਸੁਣਾਈ ਗੱਲ ਚੇਤੇ ਆਈ ਤਾਂ ਉਹਦੇ ਮੂੰਹੋਂ ਹੌਕੇ ਵਾਂਗ ਨਿਕਲਿਆ ਮੇਰੀ ਤਕਦੀਰ ਤਾਂ ਮਾਂ ਨੇ ਉਦੋਂ ਹੀ ਪਛਾਣ ਲਈ ਸੀ ਪੈਰਾਂ ਦੇ ਛਾਲਿਆਂ ਵਾਂਗ ਤੜਪ ਕੇ ਉਹਨੇ ਇੱਕ ਵਾਰ ਰੇਤ ਵਿੱਚ ਡੁੱਲੇ ਮੋਤੀਆਂ ਨੂੰ ਵੇਖਿਆ ਤੇ ਫੇਰ ਡਾਚੀਆਂ ਦੇ ਖੁਰੇ ਲੱਪਣ ਲੱਗ ਪਈ। ਥਲਾਂ ਦੀ ਰੇਤ ਸੱਸੀ ਦੀਆਂ ਸੋਚਾਂ ਵਾਂਗ ਉਥੋਂ ਤੱਕ ਫੈਲੀ ਹੋਈ ਸੀ ਜਿੱਥੇ ਉਹਦਾ ਅੰਤ ਨਹੀਂ ਸੀ। ਮੈਂ ਜਲਾ ਤੇ ਥਲਾਂ ਦੀ ਈਮਾਨਤ। ਸੱਸੀ ਨੇ ਤੜਪ ਕੇ ਆਪਣੇ ਦਿਲ ਨੂੰ ਆਖਿਆ ਅਥਾ ਜਲ ਨੇ ਮੈਨੂੰ ਇੱਕ ਈਮਾਨਤ ਵਾਂਗ ਤਲੀ ਉੱਤੇ ਚੁੱਕੀ ਰੱਖਿਆ। ਉਹ ਰੇਤ ਦੇ ਥਲ ਵੀ ਮੇਰੇ ਇਸ਼ਕ ਨੂੰ ਅਮਾਨਤ ਵਾਂਗ ਸੰਭੇ ਰੱਖਣਗੇ ਸਸੀ ਨੇ ਆਲਮਾ ਤੇ ਫਾਜ਼ਲੋਂ ਤੋਂ ਸੁਣਿਆ ਹੋਇਆ ਸੀ ਕਿ ਕੁਕ ਨੂੰ ਉਸ ਪੰਛੀ ਜਦੋਂ ਗਾਉਂਦਾ ਹੈ ਤਾਂ ਉਹਦੇ ਪਰਾਂ ਵਿੱਚ ਅੱਗ ਦੀਆਂ ਲਾਟਾਂ ਨਿਕਲਦੀਆਂ ਹਨ ਉਹ ਜਿਉਂ-ਜਿਉਂ ਗਾਉਂਦਾ ਹੈ ਲਾਟਾਂ ਉੱਚੀਆਂ ਹੁੰਦੀਆਂ ਜਾਂਦੀਆਂ ਹਨ ਤੇ ਆਖਰ ਉਹ ਆਪਣੇ ਪਰਾਂ ਦੀ ਅੱਗ ਵਿੱਚ ਭਸਮ ਹੋ ਜਾਂਦਾ ਹੈ ਸਸੀ ਨੂੰ ਜਾਪਿਆ ਉਦੇ ਅੰਗ ਅੰਗ ਵਿੱਚੋਂ ਅੱਗ ਦੀਆਂ ਲਾਠਾਂ ਨਿਕਲਦੀਆਂ ਸਨ ਉਹਨੇ ਹੋਰ ਉੱਚੀ ਆਵਾਜ਼ਾਂ ਦਿੱਤੀਆਂ ਪੁੰਨੂ ਪੁੰਨੂ ਤੇ ਉਹਦੇ ਅੰਗ ਆਪਣੀ ਅੱਗ ਵਿੱਚ ਭਸਮ ਹੋਣ ਲੱਗ ਪਏ ਨੇੜੇ ਕਿਸੇ ਟਿੱਬੇ ਦੇ ਓਲੇ ਇੱਕ ਆਜੜੀ ਮੁੰਡਾ ਭੇਡਾਂ ਲਈ ਜਾਂਦਾ ਸੀ ਉਹਦੇ ਕੰਨੀ ਹੂਕ ਜਈਆਂ ਕੁਝ ਆਵਾਜ਼ਾਂ ਪਈਆਂ ਸਨ ਉਹ ਤੱਤੀਆਂ ਲੂਆਂ ਨੂੰ ਚੀਰਦਾ ਟਿੱਬੇ ਦੇ ਓਲੇ ਵਿੱਚੋਂ ਬਾਹਰ ਆਇਆ ਤਾਂ কিনਾਰੀਆਂ ਵਾਲੀ ਚੁੰਨੀ ਇੱਕ ਕਫਨ ਵਾਂਗ ਥਲਾਂ ਵਿੱਚ ਪਈ ਹੋਈ ਸੀ। ਯਾ ਇਲਾਹੀ ਆਜੜੀ ਨੇ ਪੱਲੇ ਦੀ ਕੰਨੀ ਚੁੱਕੀ ਸੱਸੀ ਬੇਸੁਰਤ ਸੀ। ਆਜੜੀ ਨੇ ਇੱਕ ਪੇੜ ਉੱਤੇ ਲੱਦੀ ਮਸ਼ਕ ਵਿੱਚੋਂ ਪਾਣੀ ਕੱਟਿਆ ਤੇ ਉਹਦੇ ਮੂੰਹ ਉੱਤੇ ਪਾਣੀ ਦੇ ਛਿੱਟੇ ਮਾਰੇ। ਸੱਸੀ ਦੀ ਹੋਸ਼ ਪਰਤੀ ਪਰ ਐਵੇਂ ਪਲਕੋ ਪੁੰਨੂ ਪੁੰਨੂ ਪਾਣੀ ਦੇ ਕਤਰਿਆਂ ਵਾਂਗ ਉਹਨੇ ਪੁੰਨੂ ਦੇ ਨਾਂ ਦਾ ਇੱਕ ਘੁੱਟ ਜਿਹਾ ਭਰਿਆ। ਕਸਾ ਤੋੜ ਦਿੱਤਾ ਆਜੜੀ ਮੁੰਡਾ ਕਿੰਨਾ ਚਿਰ ਚੁੱਪ ਉਹਦੇ ਸਹਰਾਣੇ ਬੈਠਾ ਰਿਹਾ ਫੇਰ ਢਲਦੇ ਸੂਰਜ ਨਾਲ ਉਹ ਉਥੇ ਰੇਤ ਵਿੱਚ ਉਹਦੀ ਕਬਰ ਬਣਾਉਣ ਲੱਗ ਪਿਆ ਆਜੜੀ ਦੀ ਚੜਦੀ ਜਵਾਨੀ ਇੱਕ ਵੈਰਾਗ ਬਣ ਗਈ ਉਹਨੂੰ ਜਾਪੇ ਇਸ ਪਰੀਜ਼ਾਦੀ ਦੀ ਕਬਰ ਉੱਤੇ ਉਹ ਕਬਰ ਦੇ ਦੀਵੇ ਵਾਂਗ ਹਮੇਸ਼ਾ ਬਲਦਾ ਰਹੇਗਾ ਤਰਕਾਲਾਂ ਦਾ ਹਨੇਰਾ ਅਜੇ ਪਸਰਿਆ ਨਹੀਂ ਸੀ ਕੋਈ ਡਾਚੀ ਦਾ ਸਵਾਰ ਉਹਦੇ ਕੋਲੋਂ ਦੀ ਲੰਗਦਾ ਉਹਨੂੰ ਥਲਾਂ ਵਿੱਚ ਬੈਠੇ ਨੂੰ ਵੇਖ ਕੇ ਪਲ ਕੋ ਥੰਮ ਗਿਆ ਪੁੱਛਣ ਲੱਗਾ ਇੱਥੇ ਕਿਤੇ ਪਾਣੀ ਮਿਲੇਗਾ ਆਜੜੀ ਨੇ ਜਿਹੜੇ ਕਸੋਰੇ ਵਿੱਚੋਂ ਸੱਸੀ ਨੂੰ ਪਾਣੀ ਦਾ ਘੁੱਟ ਦਿੱਤਾ ਸੀ ਉਹ ਕਸੋਰਾ ਉਹਦੇ ਅੱਗੇ ਧਰ ਦਿੱਤਾ ਡਾਚੀ ਤੇ ਸਵਾਰ ਨੇ ਕਸੋਰੇ ਵਿੱਚੋਂ ਪਾਣੀ ਦਾ ਘੁੱਟ ਭਰਿਆ ਤੇ ਅਚੰਭੇ ਨਾਲ ਪੁੱਛਿਆ ਇੱਥੇ ਥਲਾਂ ਵਿੱਚ ਕੋਈ ਓਟ ਨਾ ਓਲਾ ਤੂੰ ਇੱਥੇ ਕਾਹਦੇ ਲਈ ਬੈਠਾ ਏ ਭਰਾਵਾ ਅਜੜੀ ਨੇ ਹੱਥ ਨਾਲ ਕਬਰ ਵੱਲ ਇਸ਼ਾਰਾ ਕੀਤਾ ਤੇ ਆਖਿਆ ਮੇਰਾ ਮਨ ਦੁਨੀਆ ਤੋਂ ਉਟਕ ਗਿਆ ਏ ਅੱਜ ਮੈਂ ਇੱਥੇ ਇੱਕ ਪਰੀਜ਼ਾਦ ਔਰਤ ਨੂੰ ਮਰਦਿਆਂ ਵੇਖਿਆ ਕੌਣ ਸੀ ਡਾਚੀ ਤੇ ਸਵਾਰ ਦਾ ਹੱਥ ਫੜਿਆ ਪਾਣੀ ਦਾ ਖਸੋਰਾ ਕੰਬ ਗਿਆ ਪਤਾ ਨਹੀਂ ਕੌਣ ਸੀ ਪੁੰਨੂ ਪੁੰਨੂ ਆਖਦੀ ਨੇ ਸਾਹ ਤੋੜ ਦਿੱਤਾ ਡਾਚੀ ਦੇ ਸਵਾਰ ਨੇ ਆਪਣਾ ਕੰਬਦਾ ਹੱਥ ਆਜੜੀ ਦੇ ਮੋਢੇ ਤੇ ਰੱਖਿਆ ਤੰਪਰਾਵਾ ਇੱਕ ਕਰਮਕਰ ਇਸ ਕਬਰ ਨੂੰ ਖੋਲ ਕੇ ਵੱਡਿਆਂ ਕਰਦੇ ਆਜੜੀ ਹੈਰਾਨ ਡਾਚੀ ਦੇ ਸਵਾਰ ਵੱਲ ਤੱਕਦਾ ਰਿਹਾ ਪਰ ਡਾਚੀ ਵਾਲੇ ਨੂੰ ਹੋਰ ਕੁਝ ਕਹਿਣ ਦੀ ਵੇਲ ਨਹੀਂ ਸੀ ਉਹ ਆਪ ਉਸ ਕਬਰ ਦੀ ਰੇਤ ਚੁੱਕਦਾ ਪਿਆ ਸੀ ਕਬਰ ਖੁੱਲੀ ਤਾਂ ਡਾਚੀ ਦੇ ਸਵਾਰ ਨੇ ਸੱਸੀ ਦੀ ਸੂਰਤ ਨੂੰ ਪਹਿਲੋਂ ਸਜਦਾ ਕੀਤਾ ਫਿਰ ਆਪਣੇ ਮਨ ਦਾ ਭਾਰ ਲਾ ਕੇ ਉਹਦੇ ਪੈਰਾਂ ਵਿੱਚ ਰੱਖ ਦਿੱਤਾ ਮੇਰੇ ਭਰਾਵਾਂ ਨੇ ਦਗਾ ਕੀਤਾ ਸਸੀਏ ਮੈਨੂੰ ਜਦੋਂ ਹੋਸ਼ ਆਈ ਮੈਂ ਆਪਣੀ ਵਫਾ ਨੂੰ ਪਾਲਣ ਲਈ ਪਰਤਿਆ ਹਾਂ ਤੇ ਪੁੰਨੂ ਜਿਹੜੀ ਕਟਾਰ ਦੇ ਜ਼ੋਰ ਭਰਾਵਾਂ ਨਾਲ ਲੜ ਕੇ ਪਿੱਛਾਂ ਪਰਤਿਆ ਉਹੋ ਕਟਾਰ ਆਪਣੀ ਛਾਤੀ ਵਿੱਚ ਖੋਪ ਕੇ ਸਸੀ ਦੀ ਕਬਰ ਵਿੱਚ ਡਿੱਗ ਪਿਆ ਆਜੜੀ ਹੈਰਾਨ ਕਬਰ ਨੂੰ ਕਜਦਾ ਕਬਰ ਦੇ ਦੀਵੇ ਵਾਂਗ ਕੰਬਣ ਲੱਗ ਪਿਆ